खबर पंजाब के धुरी से, जहां जरूरतमंद गरीब लड़कियों की सामूहिक शादी विवाह किया गया। आपको बता दें कि शिव भोला सेवा समिति धुरी की ओर से स्थानीय मंगल आश्रम में 4 गरीब जरूरतमंद लड़कियों की शादी की गई। इस मौके पर मुख्य अतिथि सहरी सिंह, हल्का इंचार्ज श्रोमणी अकाली दल, विशेष तौर पर हाजिर हुए। उन्होंने लड़कियों को आशीर्वाद दिया और शिव भोला सेवा समिति रड़ी के धुरी को 11,000 रुपए की राशि भी प्रदान की। शिव भोला सेवा समिति की ओर से इन शादीशुदा जोड़ियों को जरूरी सामान जैसे डबल बेड, पंखा, सिलाई मशीन व अन्य उपयोग करने वाली वस्तुएं भेंट स्वरूप प्रदान की। आपको बता दें कि इस मौके पर चाय पकौड़ी और बहुत सारे नाश्ते का भी प्रबंध किया गया था, जिसमें आए हुए मेहमानों का सम्मान भी देखने को मिला। इस हुए सामूहिक विवाह की पूरे क्षेत्र में काफी जमकर प्रशंसा भी की गई। जो भी साडे शहर दे पतवंते सज्जन ने ते नाल असी जो साडे श्रोमणी अकाली दल दे हलका इंचार्ज ने हरी सिंह जी ते नाल ही दलवीर सिंह गोल्डी जी जो साडे दे उत्ते एमएलए ने असी उन्हां नूं भी इत्थे इनवाइट कीता। खास अज सा 17वां प्रोग्राम है जी, 16 अभी कर चुके हैं, अज 17वें। ये शिव भोले सेवा समिति पिछले 16 सालों तो गरीब परिवार दी लड़कियां दे ब्याह करदे आ रहे हैं। ये सारे शहर वासियों के सहयोग के नाल जो भी समान इकट्ठा होया है, जरूरत का समान होंदा है, वो असी सारा ये लड़कियों को दिंदे हाँ। लगभग हुण तक असी 150 लड़कियां दे ब्याह कर चुके हाँ। इस तो इलावा असी कोई भी मेला कुंभ जिवें कुंभ का मेला लगता है, माता नैना देवी लगता है, मनसा देवी लगता है, रैनी का मेला लगता है, उत्थे भी असं बढ़ चढ़ के हिस्सा लेंगे, योगदान पाते हाँ। कोई भी पोलियो का कैंप आता है, होर भी कोई समाज सेवा का काम होता है, वो भी साड़ी शिव भोले सेवा समिति रैनी के बढ़ चढ़ के हिस्सा लेंदी है। यह शिव भोले सेवा समिति रनी के जो कि पिछले 16 सालों तो गरीब परिवार दी लड़कियां दे ब्याह करते आ रहे हैं। इस बार 16वीं बार 5 गरीब परिवार जरूरतमंद लड़कियां दे ब्याह करन जा रहे हैं, जिदे विच आ सारा समान तुहाडे सामने पिया है। जो भी घर दे विच जरूरी समान हुंदा है वह असीं इन्हां नूं देवांगे। यह साडा 16वां प्रोग्राम है जी। ਅਸੀਂ ਤਾਂ ਇਹ ਕਹਿੰਦੇ ਹਾਂ ਸਾਨੂੰ ਜਿਹੜੇ ਪ੍ਰੋਗਰਾਮ ਹੈ ਸ਼ਿਵ ਭੋਲੇ ਸੇਵਾ ਸਮਿਤੀ ਤੋਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਜਦੋਂ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਦੇ ਹਾਂ, ਸ਼ਾਦੀਆਂ ਦਾ ਪ੍ਰੋਗਰਾਮ ਕਰਦੇ ਹਾਂ ਜਾਂ ਸਮਾਜਿਕ ਕਲਿਆਣ ਵਾਸਤੇ ਪ੍ਰੋਗਰਾਮ ਕਰਦੇ ਹਾਂ ਜਾਂ ਵਿਕਲਾਂਗ ਬੱਚਿਆਂ ਵਾਸਤੇ ਜੋ ਵੀ ਪ੍ਰੋਗਰਾਮ ਕਰਦੇ ਹਾਂ, ਸਾਨੂੰ ਔਰ ਸਾਡੇ ਪਰਿਵਾਰ ਨੂੰ ਔਰ ਸਾਡੀ ਸੰਸਥਾ ਨੂੰ ਇਹਦੀ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ। ਔਰ ਅਸੀਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਹਾਂ ਵੀ ਜਿਹੜੇ ਸਾਨੂੰ ਇਹੋ ਜਿਹੇ ਕਰਮ ਦੇ ਸਾਨੂੰ ਅਸੀਂ ਕਰਦੇ ਹਾਂ। ਅਸੀਂ ਪਰਮਾਤਮਾ ਤੋਂ ਦੁਆ ਕਰਦੇ ਹਾਂ ਵੀ ਸਾਨੂੰ ਪਰਮਾਤਮਾ ਵਰਗੀ ਦੀ ਬਖਸ਼ੇ, ਅਸੀਂ ਕਾਹਨ ਵੀ ਇੱਦਾਂ ਦੇ ਪ੍ਰੋਗਰਾਮ ਕਰਦੇ ਰਹੀਏ ਅਤੇ ਸਾਡੀ ਸਭਾ ਦਾ ਸਹਿਯੋਗ ਸਾਨੂੰ ਮਿਲਦਾ ਰਹੇ, ਸ਼ਹਿਰ ਦਾ ਸਹਿਯੋਗ ਸਾਨੂੰ ਮਿਲਦਾ ਰਹੇ, ਅਸੀਂ ਇਹੀ ਕਾਮਨਾ ਕਰਦੇ ਹੋਏ। ਅਸੀਂ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਨੇ ਸਭ ਦਾ ਧੰਨਵਾਦ ਕਰਦੇ ਹਾਂ। ਹਰੀ ਸਿੰਘ ਨੇ ਵੀ ਆਉਣਾ ਹੈ ਔਰ ਦਲੀਪ ਸਿੰਘ ਗੋਲਡੀ MLA ਘੁੰਮੜਾ ਸਾਹਿਬ ਨੇ ਵੀ ਆਉਣਾ ਹੈ। ਅਸੀਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਭਾਗਾਂ ਵਾਲਿਆਂ ਦੇ ਹਿੱਸੇ ਵਿੱਚ ਆਉਂਦਾ ਹੈ ਕਿ ਇੱਕ ਮਨੁੱਖਤਾ ਦੀ ਬਹੁਤ ਵੱਡੀ ਸੇਵਾ। ਅਤੇ ਸਰ ਜੋ ਇੱਕ ਕਰੋਨਾ ਵਾਇਰਸ ਇੱਕ ਬਿਮਾਰੀ ਫੈਲੀ ਆ, ਜੋ ਕਰੋਨਾ ਵਾਇਰਸ ਬੜਾ ਧਿਆਨ ਕਰੋਗੇ ਤਕਰੀਬਨ ਸਾਰੀ ਦੁਨੀਆ 'ਚ ਫੈਲ ਚੁੱਕਿਆ ਹੈ, ਪਰ ਸਾਨੂੰ ਇਤਿਹਾਸ ਵਜੋਂ ਆਪਣੇ ਹਿੱਸਾ ਲੈਣਾ ਚਾਹੁੰਦੇ ਹਾਂ। ਜੇਕਰ ਸਾਨੂੰ ਕੋਈ ਸ਼ੱਕੀ ਲੱਗਦਾ ਤਾਂ ਉਹਨੂੰ ਸਲਾਹ ਦੇਈਏ ਜਾਂ ਨਾਲ ਲੈ ਕੇ ਆਪਾਂ ਹੋਸਪਿਟਲ ਲੈ ਕੇ ਜਾਈਏ। ਅਸੀਂ ਬੜੇ ਫਖਰ ਅਤੇ ਮਾਣ ਨਾਲ ਕਹਿ ਸਕਦੇ ਹਾਂ ਵੀ ਸਾਡੀ ਜਿਹੜੀ ਸੰਸਥਾ ਹੈਗੀ ਸ਼ਿਵ ਭੋਲੇ ਸੇਵਾ ਸਮਿਤੀ ਰਣੀ ਕੇ ਬੜੀ ਇਮਾਨਦਾਰੀ ਅਤੇ ਮਿਹਨਤ ਨਾਲ ਇਹ ਹਰ ਸਾਲ ਪ੍ਰੋਗਰਾਮ ਕਰਦੇ ਹਾਂ। ਅਸੀਂ ਸਾਡੇ ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਸਾਡਾ ਕੋਈ ਵਰਕਰ ਨਹੀਂ, ਸਾਡਾ ਸਾਰਾ ਪਰਿਵਾਰ ਆ, ਨਾ ਕੋਈ ਪ੍ਰਧਾਨ ਹੈ ਨਾ ਕੋਈ ਮੈਂਬਰ ਆ, ਅਸੀਂ ਹਰ ਇੱਕ ਦੂਜੇ ਨਾਲ ਦੁੱਖ ਨਾਲ ਸਾਰੀ ਜ਼ਿੰਦਗੀ ਇੱਕ ਦੂਜੇ ਦਾ ਕੰਮ ਕਰਦੇ ਹਾਂ। ਕੋਈ ਵੀ ਸੰਸਥਾ ਹੋਵੇ, ਕੋਈ ਭੋਗ ਹੋਣ, ਜਿੱਥੇ ਵੀ ਸਾਡੀ ਸੇਵਾ ਦੀ ਜ਼ਰੂਰਤ ਹੁੰਦੀ ਆ, ਅਸੀਂ ਉੱਥੇ ਸੇਵਾ ਪੂਰੀ ਕਰਦੇ ਹਾਂ। ਮੈਂ ਅੱਜ ਸਾਰੇ ਪੱਤਰਕਾਰਾਂ ਦਾ, ਜਿੰਨੇ ਵੀ ਇੱਥੇ ਆਏ ਨੇ ਅਤੇ ਸ਼ਹਿਰ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ। ਟੀਵੀ ਵੈਨ ਇੰਡੀਆ ਨਿਊਜ਼ ਕੇ ਲਈ ਨਰੇਸ਼ ਅਤਰੀ ਕੇ ਸਾਥ ਸੁਰਿੰਦਰ ਗਰਗ ਕੀ ਰਿਪੋਰਟ, ਧੁਰੀ, ਪੰਜਾਬ।
पंजाब की धुरी से खबर, जहां ट्रैफिक इंचार्ज ने अपना चार्ज संभाला। आपको बता दें कि धुरी में जिला पुलिस मुख्य संदीप गर्ग की हदायत तहत थाना धुरी के पुलिस मुखी आदित्य आईपीएस की अगुवाई के तहत अशोक कुमार एएसआई ने धुरी में आज ट्रैफिक इंचार्ज का पदभार ग्रहण किया। पत्रकारों से खास बातचीत करते हुए उनका कहना था कि बाजार में जो बुलेट पर पटाखे चलाते हैं और उनका चालान काटा जाएगा, और उनका यह भी कहना था कि दुकानदार अपना सामान बाहर सड़क पर न रखे, जितनी जगह दुकान में है केवल और केवल उतना ही सामान अपनी दुकान में रखने की कोशिश करें। आते ही आते इंचार्ज साहब ने सभी को हिदायत दे दी है, देखना ये होगा कि अपने कार्य क्षेत्र में भविष्य में किस तरीके की कार्य और गतिविधियों करते हुए नजर आएंगे। सर, तुम अज धूरी चार्ज संभाले, की कहना चाहोगे? यह भी श्रीमान एसएसपी साहब जी हुक्म अनुसार मैंने बतौर ट्रैफिक इंचार्ज धूरी तैनात किया गया है, जिस संबंधी साढ़े श्रीमान एसएचओ साहब आदित्य साहब जी धूरी वालों भी सख्त हदायत है भी ट्रैफिक जी समस्या है उन्होंने हल करने लिए पूरे यत्न किए जाएंगे। जेडे खास करके बुलेट मोटरसाइकिल ने पटाके बजाते ने उन्होंने स्पैशली एसएचओ साहब वालों हदायत है, ट्रिपल सवारी मोबाइल यूज करना सारिया गलों मुख रखते हुए पूरी शहर की जी समस्या है ट्रैफिक की इस वल खास ध्यान दिता जाएगा। सर, जिदा मार्केट के रेहड़ियाँ सड़क तो पार आ जाते हैं, अद्ध चले आ जाते हैं, कोई रेहड़ी वाले कोई मैसेज? रेहड़ी वाले असी मीटिंग कल का टाइम दिता है, मीटिंग अटेंड करके उन्होंने असी धारणा करा भी जो रेहड़िया ने रोड तो हिस्से हट के लाइया जा एस एच ओ साहब ना मीटिंग करा के उन्होंने भी हिदायत की करा भी तुम जो अपने रेहड़िया ने इन्हों इस तरह इस तरीके लाओ कि लोगों ट्रैफिक की समस्या ना। सर, एक स्कूल टाइम के नौजवान मुंडे मोटरसाइकिल के गेड़े लाने ने जो कोई कंट्रोल वगैरह उस बारे अजे फिलहाल सरकार वालों 31 मार्च तक स्कूल ने जो बंद किए गए हैं, तो उस तो बाद असी स्कूल टाइम सुबह दोपहरे तो शाम जिस तरह स्कूलों का टाइम होगी छुट्टी होने असी मैं आप खुद जाके नाल अपने मुलाजम नाल जाके उन्होंने जी गुंडागर्दी टैप उत्थे कोई लड़के आते हैं उन्होंने चलान करांगे ते वध तो वध सख्ताई करांगे। सर, तुसी आम पब्लिक नूं की मैसेज देना चाहोगे? आम पब्लिक नूं असी यही मैसेज देना चाहते हाँ भी जिहड़ी ट्रैफिक की समस्या है इसनों हल करन दे विच साडा जिहड़ी पब्लिक है वह साडा सहयोग देवे, उन्हां दा सहयोग अति जरूरी है क्योंकि कल्ले पुलिस दे नाल नहीं पब्लिक दे नाल भी बहुत तो वड्डी समस्या जिहड़ी हल हो सकदी है जेकर वह साडा साथ दिंदे ने तां ट्रैफिक की समस्या हल होने के काफ़ी चांस हैं। टीवी वन इंडिया न्यूज़ के लिए नरेश अत्री के साथ सुखविंदर पलाहे की रिपोर्ट, धुरी पंजाब। बड़ी खबर पंजाब के धुरी से, जहां आम आदमी पार्टी के प्रमुख नेता संदीप सिंगला से एक खास बातचीत हुई। आपको बता दें कि धुरी में विशेष तौर पर पहुंचे आम आदमी पार्टी के प्रमुख नेता संदीप सिंगला ने पत्रकारों से बात करते हुए कहा कि पंजाब सरकार हर तरह से फेल हुई है और 3 साल बीत जाने के बाद भी कैप्टन सरकार ने पंजाब में कोई विकास नहीं किया, सड़कों का बुरा हाल है और जैसे धुरी में बागड़िया और धुरी से भलवान, लड्डू से बरनाल वाया और काजला किसी भी बेरोजगार नौजवान को रोजगार नहीं दे पाई है। पूरे भारत में पंजाब में बिजली के दाम सबसे ज्यादा है जबकि पंजाब बिजली खुद तैयार करता है। इसके उल्टा दिल्ली में बिजली केजरीवाल ने मुफ्त दे रखी है, जिसका दावा वहां अगर आपकी सरकार पंजाब में बनती है उन्होंने भी किया है। आपको बता दें कि 2022 में आम आदमी पार्टी की सरकार पंजाब में अगर बनती है तो सभी सहूलियत जो दिल्ली में है वह पंजाब में भी मुहैया कराई जाएंगी, ऐसा कहना था आम आदमी पार्टी के प्रमुख नेता संदीप सिंगला का। देखते हैं खास रिपोर्ट हमारे संवाददाता नरेश अत्री के साथ। देखो, पहली गल तो यह है भी ये बड़े चिंता का विषय है हर एक बंदे दे लई जो ये कोरोना वायरस नाम की बीमारी सारे दुनिया के कई देशों के विच फैल चुकी है, इंडिया के विच भी ये कई केस सामने आए हैं। तो सब तो पहली गल तो यह है कि जरूर सानू सारिया सचेत रहना चाहिए, सावधानी वरतनी चाहिए है, बार बार साबुन नाल हाथ धोने चाहिए ने और हर एक उस चीज़ तो दूर रहना चाहिए जिस तो असी इफेक्ट हो सकी, चाहे वह बार बार हाथ मिलान नाल या जिस तरह के टीवी पर भी दस रहे हैं डॉक्टर साहबान साढ़े दस रहे हैं कि इन्फेक्टेड कोई बंदे नाल हाथ मिला के या उन्होंने संपर्क च आके हो सकते, तो इस तो प्रिकॉशन तो जरूर रखनी चाहिए है, पर ये सानू एक
ਜੋ ਵਾਹਾਂ ਤੋਂ ਵੀ ਬਚਣਾ ਚਾਹੀਦਾ, ਜੋ ਇੱਕ ਭਰਮ ਵੀ ਪਾਏ ਜਾਂਦੇ ਨੇ ਉਹਨਾਂ ਤੋਂ ਵੀ ਬਚਣਾ ਚਾਹੀਦਾ, ਪੈਨਿਕ ਨਹੀਂ ਹੋਣਾ ਚਾਹੀਦਾ ਕਿਸੇ ਤਰੀਕੇ ਨਾਲ, ਕੋਈ ਗੱਲ ਨਹੀਂ, ਇਸ ਚੀਜ਼ ਨਾਲ ਤਰੀਕੇ ਨਾਲ ਸਾਵਧਾਨੀ ਵਰਤ ਕੇ ਲੜਨ ਦੀ ਜ਼ਰੂਰਤ ਹੈ। ਸਰ ਇੱਕ ਮੈਸੇਜ ਆ ਰਿਹਾ ਪਰਮਿੰਦਰ ਢੀਂਡਸਾ ਦੇ ਢੀਂਡਸਾ ਪਰਿਵਾਰ ਵੱਲੋਂ ਵੀ ਅਸੀਂ ਆਮ ਆਦਮੀ ਪਾਰਟੀ ਜਾ ਰਹੇ ਹਾਂ, ਕੀ ਉਹਨਾਂ ਨਾਲ ਕੋਈ ਮੀਟਿੰਗ ਵਗੈਰਾ ਹੋਈ ਤੁਹਾਡੀ? ਨਹੀਂ, ਦੇਖੋ ਇਹ ਜ਼ਿਆਦਾਤਰ ਤਾਂ ਇਸ ਬਾਰੇ ਕਲੈਰਿਟੀ ਪਾਰਟੀ ਦੀ ਹਾਈ ਕਮਾਂਡ ਬੜੇ ਲੀਡਰ ਦੱਸ ਸਕਦੇ ਨੇ, ਪਰ ਹਾਲੇ ਤੱਕ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ ਕਿ ਢੀਂਡਸਾ ਸਾਹਿਬ ਨਾਲ ਕੋਈ ਮੀਟਿੰਗ ਜਾਂ ਢੀਂਡਸਾ ਸਾਹਿਬ ਨਾਲ ਕਿਸੇ ਤਰੀਕੇ ਦਾ ਸੰਪਰਕ। ਮੇਰੇ ਖਿਆਲ ਦੇ ਵਿੱਚ ਤਾਂ ਨਾ ਉਹਨਾਂ ਵੱਲੋਂ ਨਾ ਸਾਡੇ ਵੱਲੋਂ ਕੁਛ ਨਹੀਂ ਕੀਤਾ ਗਿਆ, ਪਰ ਫਿਰ ਵੀ ਜੇ ਇਨ ਫਿਊਚਰ ਲੌਂਗ ਰਨ ਦੇ ਵਿੱਚ ਜਿਸ ਤਰ੍ਹਾਂ ਪਾਰਟੀ ਹਾਈਕਮਾਂਡ ਚੰਗਾ ਸਮਝੂਗੀ ਉਸ ਤਰ੍ਹਾਂ ਦਾ ਉਹ ਕਰਨਾ। ਸਰ ਇੱਕ ਆਪਣਾ ਅੰਦੋਲਨ ਹੋਣਾ ਸੀ ਪਟਿਆਲੇ ਦੇ ਵਿੱਚ ਬਿਜਲੀ ਅੰਦੋਲਨ, ਉਹ ਤੁਹਾਡਾ ਕੈਂਸਲ ਹੋ ਚੁੱਕਿਆ, ਉਹਦਾ ਕੋਈ ਮੈਸੇਜ ਹੈ? ਬਿਜਲੀ ਅੰਦੋਲਨ, ਅਸੀਂ ਦੇਖੋ ਪੰਜਾਬ ਦੇ ਵਿੱਚ ਜੋ ਬਿਜਲੀ ਦੇ ਰੇਟਾਂ ਦੇ ਵਿੱਚ ਬੇਸ਼ੁਮਾਰ ਵਾਧਾ ਕੀਤਾ ਹੋਇਆ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਮਹਿੰਗੀ ਜੇ ਬਿਜਲੀ ਕਿਤੇ ਹੈ ਤਾਂ ਉਹ ਪੰਜਾਬ ਦੇ ਵਿੱਚ ਹੈ। ਜਿੱਥੇ ਕੈਪਟਨ ਸਰਕਾਰ ਬਣੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ 2017 ਦੇ ਵਿੱਚ ਸਰਕਾਰ ਬਣਾਈ ਤਾਂ ਇਹ ਲੋਕਾਂ ਨਾਲ, ਚਾਹੇ ਇੰਡਸਟਰੀ ਹੋਵੇ ਚਾਹੇ ਉਹ ਹਾਊਸ ਹੋਲਡ ਹੋਣ, ਹਰੇਕ ਦਾ ਨਾਲ ਇੱਕ ਪ੍ਰੋਮਿਸ ਕੀਤਾ, ਇੱਕ ਵਾਅਦਾ ਕੀਤਾ ਸੀ ਕਿ ਅਸੀਂ ਸਾਰਿਆਂ ਨੂੰ ਸਸਤੀ ਬਿਜਲੀ ਦੇਵਾਂਗੇ, 5 ਰੁਪਈਏ ਇੰਡਸਟਰੀ ਨੂੰ ਵਾਅਦਾ ਕੀਤਾ ਬਿਜਲੀ ਦੇਵਾਂਗੇ, ਗਰੀਬਾਂ ਨੂੰ ਵਾਅਦਾ ਕੀਤਾ ਫਰੀ ਦੇਵਾਂਗੇ। ਫਰੀ ਤਾਂ ਕੀ ਦੇਣੀ ਸੀ, ਪਰ ਇਹਨਾਂ ਨੇ ਉਲਟਾ ਅੱਜ ਤੁਸੀਂ ਦੇਖ ਲਓ ਕਿ 10-10, 11-11 ਰੁਪਏ ਬਿਜਲੀ ਦੇ ਪਰ ਯੂਨਿਟ ਰੇਟ ਨੇ। ਇਹ ਪੰਜਾਬ ਦੇ ਵਿੱਚ ਬਿਜਲੀ ਸਾਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਮਹਿੰਗੀ ਆ, ਅਸੀਂ ਉਸ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਜਿਸ 'ਤੇ ਇੱਕ ਪਾਸੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਫਰੀ ਬਿਜਲੀ ਦਿੱਤੀ ਹੈ, 40-42 ਲੱਖ ਪਰਿਵਾਰਾਂ ਨੂੰ ਬਿਜਲੀ ਦੇ ਜੋ ਬਿੱਲ ਨੇ ਉਹ 0 ਆਏ ਨੇ। ਅਸੀਂ ਉਸ ਦੀ ਤਰਸ 'ਤੇ ਪੰਜਾਬ ਸਰਕਾਰ ਨੂੰ ਡਿਮਾਂਡ ਕੀਤੀ ਸੀ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਰਕਾਰ ਦੇ ਟਾਈਮ ਜੋ ਪ੍ਰਾਈਵੇਟ ਕੰਪਨੀਆਂ ਦੇ ਨਾਲ ਸਮਝੌਤੇ ਕੀਤੇ ਨੇ, ਉਹਨਾਂ ਦਾ ਆਡਿਟ ਹੋਣਾ ਚਾਹੀਦਾ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ। ਇਸੇ ਨੂੰ ਲੈ ਕੇ ਅਸੀਂ 16 ਤਰੀਕ ਦਾ ਧਰਨਾ ਪਟਿਆਲੇ ਦੇਣ ਦਾ ਤੈਅ ਕੀਤਾ ਸੀ, ਪਰ ਲੋਕਾਂ ਨੂੰ ਸਿਹਤ ਨੂੰ ਦੇਖਦੇ ਹੋਏ ਅਤੇ ਕੋਰੋਨਾ ਵਾਇਰਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਸਾਡੀ ਪਾਰਟੀ ਕਰਕੇ ਜਾਂ ਇਸ ਧਰਨੇ ਕਰਕੇ ਕਿਸੇ ਨੂੰ ਪ੍ਰੋਬਲਮ ਆਵੇ, ਇਸ ਕਰਕੇ ਅਸੀਂ ਅਹਿਤਿਆਤ ਵਰਤਦੇ ਹੋਏ ਧਰਨਾ ਕੈਂਸਲ ਕੀਤਾ। ਫਿਰ ਭਵਿੱਖ ਦੇ ਵਿੱਚ ਅਗਲੇ ਮਹੀਨੇ ਜਿਵੇਂ ਹੀ ਹਾਲਾਤ ਠੀਕ ਹੁੰਦੇ ਨੇ ਅਸੀਂ ਜ਼ਰੂਰ ਕੈਪਟਨ ਅਮਰਿੰਦਰ ਸਿੰਘ ਨੂੰ ਸੁਚੇਤ ਕਰਾਉਣ ਦੇ ਲਈ ਧਰਨਾ ਦੇਵਾਂਗੇ। ਸਰ ਇੱਕ ਪੰਜਾਬ ਸਰਕਾਰ ਨੇ ਲੇਡੀਜ਼ ਵਾਸਤੇ ਕਿਰਾਇਆ ਮਾਫ਼ ਕੀਤਾ ਅੱਧਾ, ਜਦੋਂ ਕਿ ਨਾਲ ਜੈਂਟਸ ਦਾ ਵੀ ਹੋਣਾ ਚਾਹੀਦਾ ਸੀ, ਕੀ ਜਿਵੇਂ ਦਿੱਲੀ ਦੇ ਵਿੱਚ ਪੂਰਾ ਹੀ ਮਾਫ਼ ਆ ਅਤੇ ਕੀ? ਦੇਖੋ ਪੰਜਾਬ ਸਰਕਾਰ, ਜੇ ਤੁਸੀਂ ਇਹਨਾਂ ਦਾ ਚੋਣ ਮੈਨੀਫੈਸਟੋ ਪੜ੍ਹੋ ਤਾਂ ਉਹਦੇ ਵਿੱਚ ਬਹੁਤ ਵੱਡੇ ਵੱਡੇ ਵਾਅਦੇ ਸੀ, ਇਹ ਬਿਜਲੀ ਦੇ ਬੱਸਾਂ ਦੇ ਕਿਰਾਏ ਤੋਂ ਬਿਨਾਂ ਹੋਰ ਵੀ ਬਹੁਤ ਵੱਡੇ ਵੱਡੇ ਵਾਅਦੇ ਸੀ, ਨੌਕਰੀਆਂ ਦੇਣੀਆਂ ਸੀ, ਘਰ ਘਰ ਨੌਕਰੀ ਦੇਣੀ ਸੀ, ਸਕੂਲਾਂ ਦਾ ਸੁਧਾਰ ਕਰਨਾ ਸੀ, ਹੋਸਪਿਟਲਾਂ ਦਾ ਸੁਧਾਰ ਕਰਨਾ ਸੀ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ। ਇਹ ਕਿਰਾਇਆ ਅੱਧਾ ਨਹੀਂ, ਪੂਰਾ ਮਾਫ਼ ਹੋਣਾ ਚਾਹੀਦਾ ਸੀ, ਦਿੱਲੀ ਤੋਂ ਇਹਨਾਂ ਨੂੰ ਕੋਈ ਸਬਕ ਲੈਣਾ ਚਾਹੀਦਾ। ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਪੂਰਾ ਦਾ ਪੂਰਾ ਕਿਰਾਇਆ ਮਾਫ਼ ਕੀਤਾ, ਔਰ ਅਸੀਂ ਇੱਥੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਹਿੰਦੇ ਹਾਂ ਵੀ ਸਾਰਾ ਕਿਰਾਇਆ ਮਾਫ਼ ਕਰਨ, ਨਹੀਂ ਤਾਂ ਨਹੀਂ ਕਰਨਗੇ ਮਾਫ਼ ਤਾਂ ਕੋਈ ਗੱਲ ਨਹੀਂ, ਸਾਡੀ ਸਰਕਾਰ ਆਏਗੀ, ਅਸੀਂ ਸਾਰੀਆਂ ਜੋ ਸਹੂਲਤਾਂ ਤੋਂ ਵਾਂਝਿਆ ਪੰਜਾਬ ਨੂੰ ਕੈਪਟਨ ਅਮਰਿੰਦਰ ਸਿੰਘ ਅਤੇ ਪੰਜਾਬ ਕਾਂਗਰਸ ਨੇ ਰੱਖਿਆ, ਅਸੀਂ ਉਹ ਸਾਰੀਆਂ ਸਹੂਲਤਾਂ ਲੋਕਾਂ ਨੂੰ ਦੇਣ ਦਾ ਪੂਰਾ ਯਤਨ ਕਰਾਂਗੇ। ਜਿੱਦਾਂ ਨਵਜੋਤ ਸਿੰਧੂ ਜੀ ਨੇ ਕੱਲ੍ਹ ਚੈਨਲ ਲਾਂਚ ਕੀਤਾ, ਕੀ ਉਹ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਕਿੰਨੀ ਆ ਰਹੇ ਨੇ, ਕੋਈ ਹੋਈ ਮੀਟਿੰਗ ਉਹਨਾਂ ਨਾਲ? ਦੇਖੋ ਜਿੰਨੇ ਇਮਾਨਦਾਰ ਜਾਂ ਪੰਜਾਬ ਦੀ ਕੇਅਰ, ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਨੀਤ ਨਾਲ ਕੋਈ ਵੀ ਲੀਡਰ ਕੰਮ ਕਰ ਰਹੇ ਨੇ, ਅਸੀਂ ਸਾਰੇ ਲੀਡਰਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ, ਸਾਰੇ ਉਹਨਾਂ ਲੋਕਾਂ ਦਾ, ਇਕੱਲੇ ਲੀਡਰਾਂ ਦਾ ਨਹੀਂ, ਆਮ ਲੋਕਾਂ ਦਾ ਵੀ ਉਸ ਸਵਾਗਤ ਕਰਦੇ ਹਾਂ ਜੋ ਪੰਜਾਬ ਦੀ ਭਲਾਈ ਦੀ ਗੱਲ ਕਰਦੇ ਨੇ। ਹਾਂ, ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੱਲ੍ਹ ਇੱਕ ਚੈਨਲ ਜਿੱਤੇਗਾ ਪੰਜਾਬ ਯੂਟਿਊਬ 'ਤੇ ਲਾਂਚ ਕੀਤਾ, ਅਤੇ ਦੇਖੋ ਸਿੱਧੂ ਸਾਹਿਬ ਦਾ ਆਪਦਾ ਪੁਆਇੰਟ ਆਫ ਵਿਊ ਹੈ ਕੀ ਕਰਦੇ ਨੇ ਉਹ, ਅਤੇ ਹਾਈਕਮਾਂਡ ਉਹਨਾਂ ਬਾਰੇ ਕੀ ਸੋਚਦੀ ਹੈ, ਪਰ ਚੰਗਾ ਹੋਊਗਾ ਜੇ ਚੰਗੇ ਲੋਕ ਇੱਕ ਥਾਂ 'ਤੇ ਆ ਕੇ, ਇੱਕ ਪਲੇਟਫਾਰਮ 'ਤੇ ਆ ਕੇ ਪੰਜਾਬ ਦੀ ਸੇਵਾ ਕਰਨ, ਤਾਂ ਬਹੁਤ ਅੱਛਾ ਹੈ। ਥੈਂਕ ਯੂ। ਚੈਨਲ ਦੇ ਜੁੜੇ ਨੇ ਅੱਜ ਸੰਦੀਪ ਸਿੰਗਲਾ ਜੀ, ਆਮ ਆਦਮੀ ਪਾਰਟੀ ਦੇ ਆਗੂ, ਸਰ ਤੁਹਾਡਾ ਸਾਡੇ ਚੈਨਲ ਦਾ ਸਵਾਗਤ ਹੈ ਜੀ। ਸਰ ਜਿੱਤਣ ਤੋਂ ਬਾਅਦ ਤੁਸੀਂ ਅੱਜ ਧੂਰੀ ਪਹੁੰਚੇ ਹੋ ਅਤੇ ਤੁਹਾਡੀ ਵਧੀਆ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਕੀ ਮੈਸੇਜ ਦੇਣਾ ਚਾਹੋਗੇ ਪੰਜਾਬ ਵਾਸਤੇ? ਦੇਖੋ ਦਿੱਲੀ ਦੇ ਵਿੱਚ ਜੋ ਜਿੱਤ ਹੋਈ ਆ ਉਹ ਇਮਾਨਦਾਰ ਰਾਜਨੀਤੀ ਦੀ, ਚੰਗੇ ਕੰਮਾਂ ਦੀ, ਔਰ ਅਰਵਿੰਦ ਕੇਜਰੀਵਾਲ ਦਾ ਜੋ ਮਾਡਲ ਆਫ ਡਿਵੈਲਪਮੈਂਟ ਹੈ ਉਹਦੀ ਜਿੱਤ ਹੋਈ ਹੈ। ਇਹ ਜਿੱਤ ਦਿੱਲੀ ਦੇ ਹਰ ਉਸ ਬੰਦੇ ਦੀ ਜਿੱਤ ਹੈ ਜਿਸਨੇ ਇਮਾਨਦਾਰ ਰਾਜਨੀਤੀ ਨੂੰ ਪਸੰਦ ਕੀਤਾ। ਇਹੀ ਮੈਸੇਜ ਅਸੀਂ ਹੁਣ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਦੇਣਾ ਚਾਹਾਂਗੇ ਕਿ ਅਸੀਂ ਇੱਕ ਮੈਂਬਰਸ਼ਿਪ ਡਰਾਈਵ ਵੀ ਸ਼ੁਰੂ ਕੀਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਨ ਲਈ, ਅਤੇ ਉਸ ਮੁਹਿੰਮ ਦੇ ਰਾਹੀਂ ਅਸੀਂ ਹਰੇਕ ਉਸ ਬੰਦੇ ਨੂੰ ਸੱਦਾ ਦੇ ਰਹੇ ਹਾਂ ਜੋ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਇਮਾਨਦਾਰ ਲੋਕਾਂ ਦੀ, ਇਮਾਨਦਾਰ ਸਿਸਟਮ ਨੂੰ ਦੇਖਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਇੱਥੇ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਹਰ ਇੱਕ ਵਲੰਟੀਅਰ ਸਾਹਿਬਾਨ ਸਾਡੇ ਸਾਰੇ ਪੰਜਾਬ ਦੇ ਵਿੱਚ ਪੋਸਟਰ ਲਗਾ ਰਹੇ ਨੇ, ਆਪਣੀ ਫੋਟੋ ਲਾ ਕੇ, ਲੀਡਰ ਸਾਹਿਬਾਨ ਦੀ, ਕੇਜਰੀਵਾਲ ਸਾਹਿਬ ਦੀ, ਮਾਨ ਸਾਹਿਬ ਦੀ ਫੋਟੋ ਲਾ ਕੇ ਪੋਸਟਰ ਲਾ ਰਹੇ ਨੇ,
ਅਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਆਮ ਆਦਮੀ ਪਾਰਟੀ ਨਾਲ ਜੁੜਨ ਲਈ। ਸਰ ਜਿਹੜੇ ਤੁਸੀਂ ਉਹ ਮਿਸ ਕਾਲ ਲਾਏ ਨੇ ਕੈਂਪ, ਉਹ ਪਿੰਡਾਂ 'ਚ ਵੀ ਲੱਗ ਰਹੇ ਇਕੱਲੇ ਸ਼ਹਿਰਾਂ 'ਚ? ਹਾਂ ਬਿਲਕੁਲ, ਪਿੰਡਾਂ 'ਚ ਲਾ ਰਹੇ ਹਾਂ ਅਸੀਂ। ਉਹ ਕੈਂਪ ਜਿਹੜੇ ਆ ਟੇਬਲ ਲਾ ਕੇ ਪ੍ਰੋਪਰ ਇੱਕ ਅਰੇਂਜਮੈਂਟ ਨਾਲ ਲਾ ਰਹੇ ਹਾਂ, ਅਤੇ ਵੱਖ ਵੱਖ ਪਿੰਡਾਂ ਦੇ ਵਿੱਚ ਸਾਰੇ ਚਾਹੇ ਸ਼ਹਿਰ ਨੇ ਉਹਨਾਂ ਦੇ ਹਰੇਕ ਵਾਰਡ ਦੇ ਵਿੱਚ ਸਾਡੇ ਵਲੰਟੀਅਰ ਸਾਹਿਬਾਨ ਘਰ ਘਰ ਜਾ ਕੇ ਇੱਕ ਇੱਕ ਮੁਹੱਲੇ ਦੇ ਵਿੱਚ ਬੈਠ ਕੇ ਉਹ ਮੈਂਬਰਸ਼ਿਪ ਡਰਾਈਵ ਕਰ ਰਹੇ ਨੇ। ਅਤੇ ਟੀਵੀ ਵਨ ਇੰਡੀਆ ਨਿਊਜ਼ ਕੇ ਲੀਏ ਨਰੇਸ਼ ਸਾਤਰੀ ਕੇ ਸਾਥ ਸੁਖਵਿੰਦਰ ਪਲਾਹੇ ਕੀ ਰਿਪੋਰਟ, ਧੂਰੀ, ਪੰਜਾਬ।